नमस्कार, दूरदर्शन चंडीगढ़ में आप सभी का स्वागत है। हम अक्सर बात करते हैं महिलाओं की सुरक्षा के बारे में, बेटी बचाओ बेटी पढ़ाओ के बारे में, लेकिन वो किस तरह से खुद को अपने आप अकेले सुरक्षित रख सकती हैं, उन्हें जरूरत नहीं है किसी के साथ की या किसी के सहारे की, इसी पर आज हम बात करेंगे। और इसके लिए हमारे साथ आज स्टूडियो में एक एक्सपर्ट है जिनका नाम है गुरदेव सिंह, जो शाओलिन वॉरियर 36 जनरेशन है। आपने सुना होगा शाओलिन वॉरियर के बारे में, जो एक चाइना में ही, या फिर आपने ज्यादातर ब्रूस ली को या इस तरह की मूवीज में हीरो को ही इस तरह के स्टंट करते हुए देखा होगा। तो आज हमारे साथ इसी तरह के एक्सपर्ट हैं जो मिलिट्री को और जो लॉ इन्फोर्समेंट है उनको ये ट्रेन करते हैं। तो आपका सबसे पहले स्टूडियो में स्वागत है। थैंक यू मैम। सबसे पहले मैं आपने जानना चाहूंगी कि अगर हम बात करते हैं सेल्फ डिफेंस की, तो आपकी भाषा में सेल्फ डिफेंस है क्या, किसे कहेंगे आप सेल्फ डिफेंस? मैम वैसे जो देखा जाए ना, ये जो शब्द है सेल्फ डिफेंस, मतलब असि कह दें आत्म रक्षा, ये शब्द मतलब एक गलत शब्द है। वैसे अज जे तुम मैं ये पूछा जी अपनी भैन, मतलब अपनी कुड़िया वास्ते असि इतने कैंप्स ला लें कि सेल्फ डिफेंस है, वो चीज़ है। सेल्फ डिफेंस मतलब असं कुड़िया नु की डराने की कोशिश कर रहे कि नहीं तुम कमजोर हो, तुहाडे ते हमला होएगा, तुम अपनी आत्म रक्षा क्यों करनी। ये सेल्फ डिफेंस ना का कोई शब्द बिल्कुल नहीं होंगे। साडे सिस्टम च सिखाया जाता है कि जदों मतलब तुहाडे उत्ते समझ लो कि तुहानूं लगदा कोई तुहाडे ते हमला होने वाला, तुसीं उस हमले नूं तोड़ना किस तरह, ते उस अटैकर नूं या जिहड़ा भी हमलावार आ उहनूं उसे वक्त तुसीं मतलब चित, असीं चलो एक भाषा कह दिंदे वैसे कहिंदे न्यूट्रलाइज, बट असीं कहांगे कि चित करके निकल जाना इत्थों। हां, क्योंकि कहते हैं कि समाज में शरारती तत्व तो कहीं ना कहीं होते ही हैं, हम ये नहीं कह सकते कि होगा या नहीं होगा, हम कुछ ऐसा नहीं सोच के चल सकते। तो अगर हम महिलाओं की सुरक्षा की बात करें तो किस तरह से, हम अगर शाओलिन, सबसे पहले मैं जानना चाहूंगी कि किस तरह की टेक्निक है शाओलिन। एक मैडम बहुत प्राचीन कला हैगी, जिस तरह शाओलिन अपने सन 57 AD तो शाओलिन टैंपल जिहड़ा चाइना उत्थों, मतलब सब तो पहले तो एक जियाओली नाँ दी बैटलफील्ड आर्ट हुंदी सी उत्थे। उस तो बाद हौली हौली इहदा मतलब जिस तरह चाइना पब्लिक वास्ते ओपन किया गया। उस तो बाद 427 AD च जदों शाओलिन मंदिर उहदी स्थापना हुई है, पहला उत्थे सिर्फ बुद्धिज्म प्रीच हुंदा सीगा, सिर्फ जिहड़े अपने आपां भिक्षु बौद्ध भिक्षु जिन्हां नूं कहिंदे मंक्स, ते फिर उन्होंने क्योंकि जिहड़ा चीन एक ऐसा देश सीगा जिथे राजां दे राज भी रहे आ और उत्थे कई तरह दे राजे, मतलब उत्थे युद्ध भी कई हुए ने, ते शाओलिन जिहड़ा मठ है एक मंदिर उत्थे, मतलब ना ये कई बारी जिस तरह उत्ते कदी जंगली जानवरां ने हमला करना, क्योंकि वो है भी बड़े रिमोट, मतलब बड़े जिन्हों कह लो सुनसान जे, मतलब उत्थे प्रोविंस ना उत्थे, ते कई जिस तरह कदी करके से चोर डाकू ने उत्थे लुट पा देने। फिर ऑल ओवर तो मतलब जिन्ने उत्थे मंग सीगे उन्होंने अपने ही कह लो एक युद्ध करन दी कला, मतलब एक युद्ध लड़न दी, ते अपना उन्हों बचाउण वास्ते सारा सिस्टम मतलब एक उन्होंने तैयार किया। शाओ मीनस टैंपल, लिन लकड़ा ने घेरिया हो, मतलब उन्होंने सारा जंगल लकड़ा का जंगल है सारा। तो शाओलिन जगह बना है कंगफू उन्हों की कला हैगी है। तो कंगफू असी जे लिटरली गल करिए कि एक कलाकार इंसान असी कहांगे, काम करदा इंसान कंगफू, असी कहने ना साडे पूरी जिंदगी च साडे आले दुआले ही घूमदा है, यानी हम रोजमर्रा की जिंदगी में जो हम चीजें करते हैं हमें नहीं पता होता कि शायद वो एक कला है अपने आप को प्रोटेक्ट करने की। बिल्कुल जी, इसमें कुछ तीन तरह की टेक्निक कही जाती हैं, वो किस तरह की टेक्निक्स हैं? असल च इहदे विच तीन चीजां आंदियां, वो चाइनीज दे नाम हैगे, जिस तरह पहला आपां कहांगे शाओलिन वू, वू मतलब मार्शल आर्ट, मतलब द्वंद कला। फिर आंदा चैन, चैन मतलब ध्यान साधना, मेडिटेशन, मेडिटेशन हुंदी है तीन तरह दे इहदे विच। वैसे तुसीं देखणा लोकी मोस्टली बैठ के मेडिटेशन करदे, बिल्कुल इहदे विच बैठ के खड़े होके ते एक इहदी मेडिटेशन आंदी है बिल्कुल जिस तरह असीं मोशन दे विच, मतलब इहदे विच तुहाडा जिहड़ा शरीर, तुहाडी आत्मा, तुहाडा दिमाग, इह एक लाइन च आने चाहिए। तीसरा सिस्टम आंदा है जी आपां कहिंदे यी, YII, यी मतलब दवाई, मेडिसिन मतलब जे मैनूं किसे नूं सट मारनी आंदी है उस तों पहलां मैनूं उहदा इलाज करना आना चाहिए, लेकिन जे मैनूं अपने आप नूं बचाउणा आंदा ते मैनूं कोई राइट नहीं है कि मैं किसी नूं सट पहुंचा सकां। मतलब ये सिस्टम हैगा कि ठीक है मन्ने बड़ा कहने भी बड़ा एडवांस डेडली हैगा, लेकिन सानू कोई हक नहीं किसी इंसानी या किसी जानवर या किसी नूं नुकसान पहुंचाना, असी हैगे इत्थे किसी भी मजलूम की रक्षा करने वास्ते, ये सारा सिस्टम है जी।
तो साहब अगर यहाँ पर महिलाओं की बात करें तो सबसे पहले कुछ अगर हम बेसिक्स के को लेकर अगर हम बात करें तो किस तरह से अब सभी लोग नहीं जा सकते कि वो जूडो कराटे सीखें, किसी के पास इतना टाइम नहीं होता, तो क्या ऐसी छोटी छोटी चीजें हैं जिनको वो कर सकते हैं स्टेप बाय स्टेप? मैं चाहूंगी कि आप अपने सहयोगी को साथ लेकर स्टेप बाय स्टेप उन्हें बताएं कि वो घर में रहकर किस तरह से थोड़ी थोड़ी प्रैक्टिस करके और क्या चीजें वो कर सकती हैं ताकि खुद को हर जगह हर वक्त वो खुद सुरक्षित महसूस करें। देखिए मैम, पहला तो ना जिहड़ा ये टॉपिक हैगा ये हैगा सबजैक्टिव टॉपिक, मतलब इहदे विच जे वैसे चीज़ां ते बहुत ने और जे मैं एक बार ना देख के तो लगता नहीं यार आ गया, लेकिन इहदी ये डिमांड करती है प्रैक्टिस जी। और मोस्टली अपना जिहड़ा मान लो कुड़ियां वास्ते शहर जिहड़ा क्राइम सिनेरियो हुंदा उत्थे की हुंदा उन्हां दी छेड़छाड़ या उन्हां नाल वैसे बदतमीजी शारीरिक बदतमीजी की करन दी कोशिश करदे आ, मोलेस्टेशन जिहनूं आपां कहांगे। कुड़ियां नूं मैं चाहूंगा जिस तरह ना पहली गल जदों जिथे भी जांदियां कुछ भी है वो अपना अलर्ट रहन पहलां ते, ते इत्थे मोस्टली जिहड़े असीं कहांगे जिहड़े अजकल योधे साडे तुरे फिरदे आ जिहड़े सोचदे कि पता नहीं, मतलब जे कुड़ियां सोचदियां ने ना शाओलिन सानूं इह सिखाया गया वा कि जिन्ना तुसीं अपने आप नूं कहोगे ना कि मैं बहुत नीवा निमाणा बंदा और मैं बहुत कमजोर हाँ, तुसीं सब तों तगड़े बंदे हो, जे जिथे तुसीं कहता ना मैं बहुत तगड़ा बंदा उत्थे तुसीं मारे जाओगे, ये उन्हां दी फिलासफी। जे कुड़ियां कहिंदियां ना असीं कमजोर हाँ, बहुत वधिया गल है, मतलब उन्हों का जो नरम सुभा है ना वो नरम सुभा ही उन्हों की एक पावर है जी, उन्होंने मैं जागृत कराना चाहूंगा। तो ठीक है, अब हम शुरू करेंगे कि कोई एक ऐसी टेक्निक से हम शुरू करें कि वो उस पर काम कर सकें। चलो असी तुहाडे कहने पे असी एक शाओलिन तो एक चीज पिक कर दें, मैं तुहानू हुणे जिक्र किया सीगा कि कंफू हर पासे साडे रहिंदा, बिल्कुल असी मान लो शाओलिन च ना साडा एक स्टाइल हुंदा ग्रीट करन दा इदा है ना, हुण ये भी एक मतलब पैंतरा हैगा, पैंतरा इस तरह ओहदे वास्ते मैं बुलाना चाहूंगा अपने सहयोगी हमारे साथ कुलभूषण यहाँ पर है, इनके साथ ही बताएंगे। कुलभूषण जी, अच्छा मैं उन इस पैंतरा का जिक्र किया सीगा, मोस्टली की होंगे जी जिस तरह स्ट्रीट च कई सो कॉल बदमाश या कुछ सब तो पहला चीज आंदे आके सीधा ऐ कॉलर फट दे सीधा, मतलब एक बुली आप कहे है ना अपना, वो एक साइकोलॉजिकल डर कि पता नहीं की हो जाएगा। बिल्कुल, जिस तरह कुलभूषण जी अगर आप प्लीज है ना, हुण ये मेरे तो मान लो तगड़े भी हो सकते हैं सब कुछ हो सकते हैं, मैं इत्थे खड़ा मैं नहीं चाहता कि मैं इन्हों मारा या इन्हों कुछ हो जाए है ना, क्योंकि देखो लॉ अजकल कानून भी है कुछ भी है गल कुछ भी निकल सकती है। बिल्कुल, असी मतलब उस चीज नू कुछ ऐ दिखाना कि नहीं यार एक्ट ऑफ सेल्फ डिफेंस हैगी है। हुण मान लो ये जिन्ने मर्जी तगड़े होन एक साइंस जिहड़ी उहदी हैगी आ, इन्हां दे शरीर चों तीन फलक्रम ने है ना, जिन्नी मर्जी इन्हां ने बॉडी बनाई होवे कुछ बनाई होवे जिस तरह आ फलक्रम आ जॉइंट आना था आ भी जॉइंट आ तलाई हो गई कोहनी हो गई और कंधा हो गया, तीन चीजें। हुण मैं करना की है, मैं करना कुछ इस तरह वा कि इन्हां दी तीन चीजां डिसलोकेट करके कॉलर ते छुट्टूगा मैं उत्थों आराम नाल चले जाऊंगा, मैं उत्थे खड़े नहीं रहना। सो इहदे विच मान लो इन्होंने फड़िया मैं उत्थों इन्हां दी कलाई फड़ना, पहला तो चलो मैं कोशिश करूंगा कि नहीं जी तुसीं मतलब उहनूं आपां कहिंदे कि अवॉइड करना उस चीज नूं कि शायद गल्ली बातें चीज सॉल्व हो जाए, 1% चांस जे नहीं हुंदा। लेकिन महिलाओं के केस में हम कह ही नहीं सकते कि हाँ कि वो बात से जदों उन्होंने फड़िया मान लो उस टाइम सब तो पहला मेरा अटैक आंदा ना ते जॉब पे, मैं कभी मुक्का यूज नहीं करूंगा और ये कभी प्लीज कोई गलती ना करे, ये जो भी प्रोग्राम्स मैं देखा सिखांदे आ कि मुक्का मारो कभी गलती ना करियो हाथ पड़वा बैठोगे अपना, सब तो वधिया चीज हुंदी तुहाडे जॉब अपना हथेली ने जिस तरह अटैक कीता किथे इन्हां दे इत्थे जदों पूरा अटैक आऊगा इन्हां दी आ पिछों स्पाइन झटका वजेगा। हुण दूसरा की होंगे मैं इन्हों का आ फलक्रम तोड़ना, बिल्कुल जिस तरह आ फलक्रम तोड़िया इतने खड़े रहो जी इत आ तोड़ दी जेड़ा मैं अपना किया कुछ नहीं कर सकते, वंस मेरे लॉक च इन्हों की हजे मैं बहुत आराम ना किया जे मैं पूरे झटके ना करता इन्हों का मोढ़ा कोहनी डिसलोकेट बस, उस तो बाद भावें इन्हों रीढ़ जड्डी तोड़ दो थले छोड़ दो तो मैं अपना साफ निकल गया। सब तो पहली सिंपल चीज जी। इसके बाद अगर सा कि हाँ कि अगर इस तरह के किसी उसमें कोई महिला नीचे गिर जाती है या कुछ इस तरह की कोई चीज रहती है तो वो खुद को किस तरह से प्रोटेक्ट कर सकते हैं? देखो जी थले डिगेगी कोई भी थले डिगेगी अगला हो सकेगा उत्तों लत मारेगा कुछ भी करेगा, इस तरह लत ना स्टैंपीड करने की कोशिश कर दे कुछ भी कर दे या इधर वो की कर दे इस तरह सीधा ही उत्ते आने पैंदे। और मान लो जिस तरह ये मेरे उत्ते आने जे जिस तरह सीधा ही आऊगा कुछ कारण ते जिस तरह मतलब सीधा छाती दे मेरे हाथ ले आ गया कुछ भी है ना
ਤੇ ਮੇਰਾ ਵੀ ਜਿਸ ਤਰ੍ਹਾਂ ਮਤਲਬ ਬਿਲਕੁਲ ਮੇਰੇ ਨੇੜੇ ਆਊਗਾ ਤਾਂ ਮੈਂ ਵੀ ਇਹਨਾਂ ਦਾ ਜਿਸ ਤਰ੍ਹਾਂ ਮੂੰਹ ਇਦਾਂ ਆਹ ਦੇਖੋ ਇਹਨਾਂ ਦਾ ਮੂੰਹ ਭਾਵੇਂ ਮੇਰੇ ਉੱਤੇ ਆ ਜਾਏ ਬਟ ਜਦੋਂ ਮੈਂ ਇਹਦਾ ਮੂੰਹ ਹੀ ਕਲੋਜ਼ ਕਰਕੇ ਇਸ ਤਰ੍ਹਾਂ ਲੌਕ ਲਾ ਲਿਆ ਯੂਨੀਕ ਲੌਕ ਲਗਾਣੀ ਕੀ ਜੋ ਇਹ ਕਲਾ ਹੈ ਇਸਮੇ ਅਗਰ ਲੌਕ ਲੱਗ ਗਿਆ ਤਾਂ ਮੂਵਮੈਂਟ ਨਹੀਂ ਰਹੇਗੀ ਜਦੋਂ ਲੌਕ ਲੱਗ ਗਿਆ ਜਿੰਨਾ ਪ੍ਰੈਸ਼ਰ ਪਾਉਂਗਾ ਉਹਨਾਂ ਦਾ ਕੰਨ ਹੈਗਾ ਤੁਹਾਡੇ ਦੰਦ ਤਿੱਖੇ ਹੈਗੇ ਬਚਪਨ 'ਚ ਬਹੁਤ ਸ਼ਰਾਰਤਾਂ ਕੀਤੀਆਂ ਫੜ ਕੇ ਕੰਨ ਉਹਦਾ ਚੜ ਜਾਓ ਕੰਨ ਉਹਦਾ ਚੰਗੀ ਤਰ੍ਹਾਂ ਆਪੇ ਜਦੋਂ ਉਹਨੂੰ ਮਤਲਬ ਇਹ ਬਹੁਤ ਹੀ ਪ੍ਰੈਕਟੀਕਲ ਚੀਜ਼ਾਂ ਹੈਗੀਆਂ ਇਸ ਤਰ੍ਹਾਂ ਇਹ ਬੇਸਿਕਲੀ ਫੋਰਸਿਸ ਵੀ ਨਾ ਜਦੋਂ ਮਤਲਬ ਇਹ ਅਸੀਂ ਕਹਿੰਦੇ ਹਾਂ ਵੀ ਇੰਜ ਨਹੀਂ ਤੇ ਉਂਝ ਤੁਹਾਨੂੰ ਜਿੱਤਣਾ ਇੱਥੇ ਕੋਈ ਸਪੋਰਟਸ ਨਹੀਂ ਚੱਲ ਰਹੀ ਰਿੰਗ ਦੇ ਵਿੱਚ ਕਿ ਆ ਨਹੀਂ ਇੱਦਾਂ ਨਹੀਂ ਗਲੀ ਦੇ ਵਿੱਚ ਕੋਈ ਰੂਲ ਨਹੀਂ ਹੁੰਦਾ ਗਲੀ ਦੇ ਵਿੱਚ ਜਦਾ ਦਾਨ ਲੱਗ ਗਿਆ ਲੱਗ ਗਿਆ ਜਿੱਥੇ ਜੋ ਦਾਨ ਲੱਗ ਗਿਆ ਲੱਗ ਗਿਆ ਉਹੀ ਸਾਰਾ ਸਿਸਟਮ ਹੈ ਤੇ ਉਹੀ ਆ ਉਹਨੇ ਤੇ ਜਿਸ ਤਰ੍ਹਾਂ ਉੱਤੇ ਆ ਕੇ ਮੋਲੈਸਟ ਕਰਨ ਦੀ ਕੋਸ਼ਿਸ਼ ਕਰਨੀ ਤੇ ਤੁਸੀਂ ਬਾਏ ਹੁੱਕ ਬਾਏ ਕਰੋਗੇ ਉਹਦਾ ਮੂੰਹ ਫੜ ਕੇ ਲੌਕ ਲਾ ਕੇ ਕੰਨ ਚੱਪ ਦੋ ਉਹਦਾ ਅੱਖਾਂ ਕੱਢ ਦੋ ਉਹਦੀਆਂ ਜਿਸ ਤਰ੍ਹਾਂ ਉਂਗਲੀਆਂ ਪਾ ਕੇ ਇਸ ਤਰ੍ਹਾਂ ਆਪੇ ਹਟ ਜਾਏਗਾ ਕਿਉਂਕਿ ਜੇ ਉਹਨੂੰ ਡਰ ਨਹੀਂ ਹੈ ਲਾ ਦਾ ਤੇ ਤੁਸੀਂ ਵੀ ਨਾ ਡਰ ਮੰਨੋ ਬਿਲਕੁਲ ਔਰ ਸਭ ਤੋਂ ਵੱਡੀ ਸਾਈਕੋਲੋਜੀ ਕੀ ਹੁੰਦੀ ਆ ਬੰਦਾ ਜਿੰਨਾ ਵੀ ਤਗੜਾ ਹੋਵੇ ਇਹ ਦੇਖੋ ਮੈਂ ਤੁਹਾਨੂੰ ਸਿੱਧੀ ਐਗਜ਼ਾਮਪਲ ਦਿੰਦਾ ਤੁਸੀਂ ਇੱਕ ਡੈਡ ਬੋਡੀ ਵੈਸੇ ਪਈ ਦੇਖਦੇ ਤੁਸੀਂ ਕਹਿੰਦੇ ਚਲੋ ਮਰ ਗਿਆ ਹੁਣ ਤੁਸੀਂ ਦੇਖੋਗੇ ਯਾਰ ਇੱਕ ਡੈਡ ਬੋਡੀ ਦਾ ਸਿਰ ਵੱਢ ਕੇ ਉੱਧਰ ਪਿਆ ਵਾ ਤੁਸੀਂ ਇੱਕਦਮ ਡਰ ਨਹੀਂ ਜਾਓਗੇ ਯਾਰ ਇਹ ਕੀ ਹੋ ਗਿਆ ਆਤੰਕਵਾਦੀ ਕੀ ਕਰਦੇ ਨੇ ਬੰਬ ਬਲਾਸਟ ਕੀਤਾ ਕੋਈ ਇੱਧਰ ਪਿਆ ਹੈ ਨਾ ਸੋ ਬੰਦਾ ਜਿੰਨਾ ਮਰਜ਼ੀ ਤਗੜਾ ਹੋਵੇ ਨਾ ਭਾਵੇਂ ਕੋਈ ਫੌਜੀ ਹੋਵੇ ਕੋਈ ਇੱਕ ਵਾਰੀ ਜੇ ਕਿਸੇ ਦਾ ਮਾੜਾ ਖੂਨ ਨਿਕਲਦਾ ਨਾ ਬੰਦਾ ਇੱਕ ਵਾਰੀ ਹੋ ਜਾਂਦਾ ਯਾਰ ਖੂਨ ਕਿੱਦਾਂ ਆ ਗਿਆ ਮੇਰੇ ਬਿਲਕੁਲ ਸੋ ਇਹੀ ਸਾਈਕੋਲੋਜੀ ਜਿੰਨਾ ਮਰਜ਼ੀ ਤਗੜਾ ਬੰਦਾ ਉਹਦਾ ਇੱਕ ਵਾਰੀ ਕਿੱਥੋਂ ਬਲੱਡ ਆ ਗਿਆ ਉਹ ਉੱਥੇ ਠਹਿਰ ਜੂਗਾ ਤੁਹਾਡੇ ਕੋਲ ਕਾਫੀ ਟਾਈਮ ਹੁੰਦਾ ਉੱਥੋਂ ਖਿਸਕ ਜੂ ਬਸ ਉੱਥੇ ਖੜੇ ਰਹਿ ਕੇ ਅਸੀਂ ਨਹੀਂ ਲੜਨਾ ਸਿਖਾਉਂਦੇ ਸੈਲਫ ਡਿਫੈਂਸ ਨਾਲੋਂ ਜਿਹੜਾ ਟਰਮ ਅਸੀਂ ਯੂਜ਼ ਕਰਾਂਗੇ ਉਹ ਅਸੀਂ ਕਹਾਂਗੇ ਸਰਵਾਈਵਲ ਬਿਲਕੁਲ ਕਮਾਂਡੋ ਟ੍ਰੇਨਿੰਗ 'ਚ ਵੀ ਅਸੀਂ ਸਰਵਾਈਵਲ ਹੀ ਸਿਖਾਉਂਦੇ ਹਾਂ ਕਮਾਂਡੋ 'ਚ ਇਹ ਨਹੀਂ ਹੈ ਕਿ ਅਸੀਂ ਇੱਕ ਮਿਸ਼ਨ ਕਰਨਗੇ ਤੇ ਰਸਤੇ 'ਚ ਹਰੇਕ ਨਾਲ ਲੜਦੇ ਆਵਾਂਗੇ ਅਸੀਂ ਬਸ ਉਹ ਪਰਟੀਕੁਲਰ ਮਿਸ਼ਨ ਕਰਕੇ ਰਸਤੇ 'ਚੋਂ ਬਚ ਕੇ ਆਉਂਦੇ ਸੇਮ ਥਿੰਗ ਤੁਹਾਨੂੰ ਦੇਖੋ ਗਲੀ 'ਚ ਲੱਗਦਾ 10 ਬੰਦੇ ਇੱਥੇ ਖੜੇ ਆ ਬਿਲਕੁਲ ਤੁਸੀਂ ਦੇਖਦੇ ਹੋ ਰਾਤ ਨੂੰ ਕੋਈ ਆਪਣੀ ਭੈਣ ਇਕੱਲੀ ਆ ਆਪਣਾ ਰਸਤਾ ਬਦਲ ਲਿਓ ਜ਼ਰੂਰ ਉੱਥੇ ਜਾਣਾ ਬਸ ਚੀਜ਼ ਖਤਮ ਅਵੋਇਡ ਹਾਂ ਜੇ ਸਿਚੁਏਸ਼ਨ ਆਉਂਦੀ ਹੈ ਫਿਰ ਉਹਨੂੰ ਅਸੀਂ ਟ੍ਰੇਨਿੰਗ ਦੇ ਸਕਦੇ ਹਾਂ ਕਿ ਹਾਂ ਤੁਸੀਂ ਕਿਸ ਤਰ੍ਹਾਂ ਸਰਵਾਈਵ ਕਰਕੇ ਨਿਕਲ ਜਾਣਾ ਉੱਥੋਂ ਉਹ ਸਾਰੀ ਫਿਰ ਟ੍ਰੇਨਿੰਗ ਸਾਡੀ ਬੇਸ ਹੁੰਦੀ ਹੈ ਕਨਸੈਪਟ ਅਗਰ ਹਮ ਰੋਜ਼ ਕੀ ਬਾਤ ਕਰੇ ਜਿਸ ਤਰ੍ਹਾਂ ਕਿ ਵੀ ਆਪਨੇ ਇਹ ਬਤਾਈ ਇੱਕ ਟੈਕਨੀਕ ਹੈ ਚਲੋ ਇਹ ਦੋ ਤਰ੍ਹਾਂ ਕੀ ਚੀਜ਼ਾਂ ਆਪਨੇ ਬਤਾਈ ਕਿ ਅਗਰ ਔਨ ਦਾ ਸਪੌਟ ਕੀ ਚੀਜ਼ਾਂ ਹੋਤੀਆਂ ਤਾਂ ਉਹ ਬਚ ਸਕਤੀ ਹੈ ਲੇਕਿਨ ਸਾਹਿਬ ਨੇ ਕਹਾ ਕਿ ਰੋਜ਼ਮਰਾ ਕੀ ਜ਼ਿੰਦਗੀ ਮੈਂ ਆਪਣੇ ਇੱਕ ਐਗਜ਼ਾਮਪਲ ਹੈ ਕਿ ਸ਼ਾਇਦ ਕੋਈ ਇੱਕ ਫਿਲਮ ਵੀ ਆਈ ਥੀ ਇਸਮੇ ਕਿ ਜੋ ਹਮ ਆਪਣੇ ਰੋਜ਼ ਹੱਥੋਂ ਕੋ ਘੁਮਾਤੇ ਹੈ ਕਲਾਈਆਂ ਘੁਮਾਤੇ ਤਾਂ ਉਹ ਕਿਸ ਤਰ੍ਹਾਂ ਕਿ ਡੇਲੀ ਰੂਟੀਨ ਮੇਂ ਛੋਟੀ ਛੋਟੀ ਐਕਸਰਸਾਈਜ਼ ਕਰਕੇ ਖੁਦ ਕੋ ਆਪਣੇ ਆਪ ਸਟਰੋਂਗ ਕਰ ਸਕਤੀ ਹੈ ਰੂਟੀਨ ਮੇਂ ਉਹ ਆਦਤ ਬਣ ਜਾਤੀ ਹੈ ਫਿਰ ਉਸ ਤਰ੍ਹਾਂ ਸੇ ਆਪਣੇ ਆਪ ਕੋ ਪ੍ਰੋਟੈਕਟ ਕਰਨੇ ਕੀ ਔਰ ਹਾਂ ਚਲਾਨੇ ਕੀ ਜੀ ਬਿਲਕੁਲ ਸਭ ਪਹਿਲੇ ਹੁੰਦਾ ਜੀ ਇਨਕੀ ਆਪਣੀ ਫਿਜ਼ੀਕਲ ਟ੍ਰੇਨਿੰਗ ਜਿਸਮੇ ਹਮ ਇਨਕਲੂਡ ਕਰਤੇ ਹੈ ਰਨਿੰਗ ਇਸਮੇ ਇਨਕਲੂਡ ਕਰਤੇ ਹੈ ਬਾਡੀ ਸਟ੍ਰੈਚਿੰਗ ਉਸਕੇ ਬਾਅਦ ਹੋਤੀ ਹੈ ਹਾਥੋਂ ਆਰਮਸ ਕੀ ਕੰਡੀਸ਼ਨਿੰਗ ਵਗੈਰਾ ਤੋ ਵੋ ਕੰਡੀਸ਼ਨਿੰਗ ਮਤਲਬ ਜੈਸੇ ਇਸਮੇ ਹਮਾਰਾ ਨਾ ਬੇਸਿਕ ਕਨਸੈਪਟ ਜਿਹੜਾ ਇਸ ਸੋਰੀ ਫਾਲੋ ਹੁੰਦਾ ਹੈ ਉਹ ਫਾਲੋ ਹੁੰਦਾ ਹੈ ਸਾਰੀ ਮਤਲਬ ਆਈਸੋਮੈਟ੍ਰਿਕ ਟ੍ਰੇਨਿੰਗ ਜਿਹਨੂੰ ਆਪਾਂ ਕਹਿੰਦੇ ਆਈਸੋਮੈਟ੍ਰਿਕ 'ਚ ਨਾ ਇੱਦਾਂ ਦੀ ਐਕਸਰਸਾਈਜ਼ ਆਉਂਦੀਆਂ ਨੇ ਕਸਰਤਾਂ ਜਿਹਨੂੰ ਆਪਾਂ ਕਹਿੰਦੇ ਉਹ ਇੱਦਾਂ ਦੀ ਆਉਂਦੀਆਂ ਨੇ ਜਿਹਦੇ ਵਿੱਚ ਕੋਈ ਵੇਟ ਟ੍ਰੇਨਿੰਗ ਨਹੀਂ ਫਾਲੋ ਹੁੰਦੀ ਕੋਈ ਵੇਟਾਂ ਦੀ ਉਹ ਹੁੰਦੇ ਕਿ ਆਪਣੇ ਸਰੀਰ ਦਾ ਭਾਰ ਤੇ ਅਸੀਂ ਐਸੀ ਚੀਜ਼ਾਂ ਨੂੰ ਧੱਕਾ ਲਾ ਰਹੇ ਹਾਂ ਜਿਹੜੀਆਂ ਮਤਲਬ ਤੁਸੀਂ ਧੱਕ ਤੇ ਨਹੀਂ ਸਕਦੇ ਇਹਨਾਂ ਨੂੰ ਲੇਕਿਨ ਫਿਰ ਵੀ ਤੁਸੀਂ ਧੱਕ ਰਹੇ ਹੋ ਉਹ ਇੱਕ ਤਰ੍ਹਾਂ ਦੀ ਐਸੀ ਅਡੈਪਟੇਸ਼ਨ ਤੁਹਾਡੇ ਸਰੀਰ 'ਚ ਬਣ ਜਾਂਦੀ ਹੈ ਮੰਨ ਲਓ ਅਸੀਂ ਇੱਕ ਕਹਿੰਦੇ ਨੇ ਡੰਡ ਡੰਡ ਮਾਰਦੇ ਡੰਡ 'ਚ ਕੀ ਅਸੀਂ ਧਰਤੀ ਨੂੰ ਧੱਕਾ ਲਾ ਰਹੇ ਹਾਂ ਉਹ ਕੀ ਹੈ ਐਨਰਜੀ ਧਰਤੀ ਜਾ ਕੇ ਤੁਹਾਡੇ ਅੰਦਰ ਹੀ ਆ ਰਹੀ ਹੈ ਨਾ ਅਸੀਂ ਤਿੰਨ ਤਿੰਨ ਮਿੰਟ ਮੰਨ ਲਓ ਇੱਕ ਇੱਕ ਮਿੰਟ ਦਾ ਇੱਕ ਸੈੱਟ ਲਾ ਲਓ ਜਿਸ ਤਰ੍ਹਾਂ ਕੰਧ ਆ ਪੂਰੇ ਸਿੱਧੇ ਹੱਥ ਕਰਕੇ ਤੁਸੀਂ ਤੁਸੀਂ ਕੰਧ ਨੂੰ ਮਤਲਬ ਨਾ ਐਂ ਜ਼ੋਰ ਲਾਉਣਾ ਕਿਸੇ ਨੂੰ ਅਸੀਂ ਕੰਧ ਢਾ ਦੋਗੇ ਉਹ ਪੂਰਾ ਆਪਣਾ ਜ਼ੋਰ ਉਸ ਕੰਧ 'ਚ ਇੱਕ ਮਿੰਟ ਠੀਕ ਹੈ ਜਦੋਂ ਸਿੱਧੀ ਬਾਹਾਂ ਹੋ ਗਈਆਂ ਉਸ ਤੋਂ ਬਾਅਦ ਤੁਸੀਂ ਥੋੜਾ ਨੇੜੇ ਆ ਜਾਓਗੇ ਬਾਹਾਂ ਫੋਲਡ ਕਰਕੇ ਇਸ ਤਰ੍ਹਾਂ ਫਿਰ ਤੁਸੀਂ ਫਿਰ ਜ਼ੋਰ ਲਾਣਾ ਪੂਰਾ ਇੱਕ ਮਿੰਟ ਫਿਰ ਤੁਸੀਂ ਆ ਜਾਓਗੇ ਬਿਲਕੁਲ ਕੰਧ ਦੇ ਕਲੋਜ਼ ਫਿਰ ਹੁਣ ਉੱਥੋਂ ਜ਼ੋਰ ਲਾਣਾ ਉਹ ਕੀ ਹੋਊਗਾ ਪੂਰੇ ਤੁਹਾਡੇ ਬਾਡੀ ਦੇ ਨਾ ਪਾਵਰ ਮਤਲਬ ਇਹ ਇੱਦਾਂ ਦੀ ਤੁਹਾਡੀ ਇੱਕ ਪਾਵਰ ਬਣਾ ਦਊਗਾ ਕਿ ਤੁਹਾਡੇ ਅੱਗੇ ਕਿੱਦਾਂ ਦਾ ਵੀ ਵੇਟ ਖੜਾ ਹੋ ਜਾਏ ਤੁਸੀਂ ਇਹਨੂੰ ਜੇ ਪੁਸ਼ ਕੀਤਾ ਨਾ ਆਪਣੇ ਰਸੇ ਹਟਾਉਣ ਵਾਸਤੇ ਪਿੱਛੇ ਤਾਂ ਪੁਸ਼ ਕਰ ਦੋ ਮੈਂ ਤਿੰਨ ਸਟੈਪਸ ਹੈ ਇਸਕੇ ਮੈਂ ਪੂਰੀ ਤਰ੍ਹਾਂ ਸੇ ਬਾਜ਼ੂ ਖੋਲ ਕੇ ਦੂਸਰੀ ਵਾਰ ਆਧੀ ਹੋ ਕੇ ਸਿਰ ਨੂੰ ਕਲੋਜ਼ ਕਰਕੇ ਕਲੋਜ਼ ਮੈਂ ਆ ਕੇ ਤੋ ਇਹ ਤਿੰਨ ਚੀਜ਼ਾਂ ਹੈ ਜੋ ਆਪਕੀ ਪੂਰੀ ਸਰੀਰ ਕੀ ਪਾਵਰ ਕੋ ਇੱਕ ਅੱਛੀ ਤਰ੍ਹਾਂ ਡਵੈਲਪ ਕਰ ਦੇਂਗੇ ਆਪਕੀ ਜੋ ਇੰਟਰਨਲ એનર્ਜੀ ਹੈ ਉਸਕੋ ਜਗਾਏਂਗੇ ਅੰਦਰ ਸੇ ਤੋ ਅਸਲ ਮੇਂ ਆਪ ਦੇਖਤੇ ਹੋਗੇ ਨਾ ਕਿ ਇੱਕ ਪਤਲੇ ਸੇ ਬੰਦੇ ਨੇ ਉਠਾ ਲਿਆ ਭਾਰੀ ਸੇ ਬੰਦੇ ਕੋ ਉਹ ਕੀ ਹੋਤਾ ਹੈ ਆਪਕੀ ਅੰਦਰੂਨੀ ਸ਼ਕਤੀ ਜੋ ਹਮ ਸਭ ਕੇ ਅੰਦਰ ਆਪ ਹੈ ਚਾਹੇ ਅਭੀ ਜੋ ਆਏ ਥੇ ਮੇਰੇ ਪਾਸ ਵੋ ਹੈ ਚਾਹੇ ਕੋਈ ਵੀ ਹੈ ਮਤਲਬ ਤੋ ਇਹ ਹਮਾਰਾ ਆਪਣਾ ਜੋ ਲਾਈਫ ਸਟਾਈਲ ਹੈ
उसको हम कैसे खत्म कर लेते हैं अपने लाइफस्टाइल से। ये तो अभी आपने जो दो चीजें बताई थी, आपने मुझे फ्रंट से बताई थी कि कोई फ्रंट से अटैक करता है, कोई बैक साइड से अगर किसी लड़की को, किसी महिला को पकड़ता है, सपोज कोई चेन स्नैचिंग की कोशिश करता है, तो फिर वो किस तरह चेन स्नैचिंग में मान लो जो पिछों आंदा है कोई है ना, मोमेंट तुम्हें लगता है अपने मान लो पिछों इस साइड तो आ रहा है खब्बे साइड तो लेफ्ट साइड, मोटरसाइकिल पे हुआ किस तरह भी होगा, तुसी चेन पाई हुई है चाहे कोई पर्स फड़िया, दोवें चीजा ने वो पर्स से हाथ पा सकता है या चेन से हाथ पा सकता है। हुण मान लो जे मैं एक बार फिर बुलाना चाहूंगा कुलभूषण जी, मान लो ये पिछे मोटरसाइकिल से आए, इन्होंने मोमेंट मेरे जे पिछे इत्थे हाथ मारिया या इत्थे हाथ मारिया जिस तरह करते हैं तो मेरा सिंपल स्टैप होएगा, मान लो जे इत्थे हाथ पिया ना बस अपने इत्थे हाथ रख के फटाफट जस्ट ऑपोजिट डायरेक्शन टर्न, ऑपोजिट डायरेक्शन टर्न, ਉਹਦਾ ਹੱਥ ਆਪੇ ਸਲਿਪ ਹੋ ਜਾਏਗਾ ਉਹ ਅੱਗੇ ਨਿਕਲ ਜੂਗਾ। ਔਰ ਇਹੀ ਜੇ ਸਾਹਮਣੇ ਆ ਰਹੇ ਹੁਣ, ਸਾਹਮਣੇ ਆ ਕੇ ਜੇ ਚੇਨ ਤੇ ਹੱਥ ਪਾਉਣ ਤੇ ਉਹੀ ਸੇਮ ਚੀਜ਼ ਅਗੇਨ ਦੂਸਰੀ ਡਾਇਰੈਕਸ਼ਨ ਟਰਨ, ਜਿਹੜਾ ਇਹਨਾਂ ਦਾ ਹੱਥ ਸਿੱਧਾ ਅਪੋਜ਼ਿਟ। ਲੇਕਿਨ ਇਹਦੇ ਵਿੱਚ ਮੇਨ ਹੈਗਾ ਤੁਹਾਡਾ ਆਪ ਦਾ ਅਲਰਟਨੈਸ, ਮਤਲਬ ਤੁਹਾਨੂੰ ਆਪ ਹਾਂ ਸਭ ਤੋਂ ਬੜੀ ਬਾਤ ਇਹ ਹੈ ਕਿ ਇਸਕਾ ਹਾਂ ਕੌਨਸ਼ੀਅਸ ਹੋਣਾ ਬਹੁਤ ਜ਼ਰੂਰੀ ਹੈ। ਰਿਫਲੈਕਸ ਟ੍ਰੇਨਿੰਗ ਔਰ ਸਾਡੇ ਪ੍ਰੋਗਰਾਮ ਸਭ ਤੋਂ ਪਹਿਲਾਂ ਅਸੀਂ ਰਿਫਲੈਕਸਸ ਤੇ ਹੀ ਗੱਲ ਕਰਦੇ ਹਾਂ, ਰਿਫਲੈਕਸ ਟ੍ਰੇਨਿੰਗ ਤੇ ਹੀ ਗੱਲ ਕਰਦੇ ਹਾਂ ਅਸੀਂ ਆਪਣਾ। ਜੇਕਰ ਪਿੱਛੇ ਸੇ ਆਏ ਗਲੇ ਪੇ ਸੇ ਕੋਈ ਆ ਰਹਾ ਹੈ, ਅਗਰ ਬਾਈਕ ਪਰ ਹੈ ਤਾਂ ਉਸਕੀ ਸਪੀਡ ਤਾਂ ਵੈਸੇ ਬਹੁਤ ਜ਼ਿਆਦਾ ਹੋਗੀ, ਅਗਰ ਪਰਸ ਪਿਆ ਚੇਨ ਪਰ ਹੱਥ ਡਾਲਤੇ ਹੈ ਤਾਂ ਉਹ ਕਿਸ ਤਰ੍ਹਾਂ ਸੇ ਬਚਾਏਂਗੇ ਖੁਦ ਕੋ। ਉਹੀ ਗੱਲ ਹੋਗੀ ਨਾ ਜਿਸ ਤਰ੍ਹਾਂ ਉਹ ਆਪਣੀ ਸਪੀਡ ਚ, ਜੇ ਤੇ ਉਹਦਾ ਹੱਥ ਪੈ ਗਿਆ ਮਤਲਬ ਜੇ ਤੁਸੀਂ ਤੁਹਾਡੇ ਰਿਫਲੈਕਸ ਚ ਕੋਈ 1 ਸੈਕਿੰਡ ਦੀ ਵੀ ਕਮੀ ਰਹਿ ਗਈ ਫਿਰ ਤਾਂ ਲੈ ਗਿਆ ਕੱਢ ਕੇ, ਲੇਕਿਨ ਮੂਵਮੈਂਟ ਉਹੀ ਮੈਂ ਗੱਲ ਕਰਦਾ ਕਿ ਰਿਫਲੈਕਸ, ਰਿਫਲੈਕਸ ਐਕਸ਼ਨ ਤੁਹਾਡੇ, ਰਿਫਲੈਕਸ ਐਕਸ਼ਨ ਮਤਲਬ ਬਚਪਨ ਚ ਕੀ ਹੁੰਦਾ ਸੀਗਾ, ਅਸੀਂ ਸ਼ਰਾਰਤ ਕਰਦੇ ਸੀਗੇ, ਸਾਡੀ ਮਾਂ ਜਾਂ ਬਾਪ ਕੋਈ ਵੀ ਸਾਨੂੰ ਐ ਥੱਪੜ ਦਿਖਾਉਂਦਾ ਸੀ ਕਰਦੇ ਸੀ ਉਹ ਤੇਰੀ, ਇਹ ਰਿਫਲੈਕਸ ਐਕਸ਼ਨ। ਹੁਣ ਇਹੀ ਸਿਸਟਮ ਆ, ਮੈਂ ਦੁਬਾਰਾ ਕੁਲਭੂਸ਼ਣ ਜੀ ਨੂੰ ਬੁਲਾਉਣਾ ਚਾਹੂੰਗਾ, ਮੰਨ ਲਓ ਇਹ ਪਿੱਛੋਂ ਮੋਟਰਸਾਈਕਲ ਤੇ ਆਏ, ਮੂਵਮੈਂਟ ਇਹਨਾਂ ਨੇ ਹੱਥ, ਮੈਨੂੰ ਲੱਗਾ ਵੀ ਬਸ ਹੱਥ ਰੱਖਿਆ ਹੀ ਆ, ਰੱਖਦਿਆਂ ਸਾਰੀ ਹੱਥ ਰੱਖਿਆ ਨਾ, ਰੱਖਦਿਆਂ ਸਾਰੀ ਮੈਂ ਇਕਦਮ ਮੁੜ ਜਾਣਾ, ਜੇ ਮੈਂ ਖੜਾ ਰਹਿ ਗਿਆ ਨਾ ਮਤਲਬ ਰੱਖਿਆ ਔਰ 1 ਸੈਕਿੰਡ ਦੀ ਦੇਰੀ ਹੋਗੀ ਬਸ ਇਹ ਤਾਂ ਨਿਕਲ ਗਿਆ ਅੱਗੇ ਖਿੱਚ ਕੇ, ਹੈ ਨਾ। ਰਿਫਲੈਕਸ ਐਕਸ਼ਨ ਦੇ ਮਤਲਬ ਮੋਸਟਲੀ ਤੁਸੀਂ ਵਰਕ ਕਰਨਾ ਆਪਣੇ, ਜਿਵੇਂ ਕਿ ਜਦੋਂ ਕੋਈ ਆਖੋਂ ਕੇ ਪਾਸ ਕੋਈ ਚੀਜ਼ ਆਤੀ ਹੈ ਤਾਂ ਇੱਕਦਮ ਹਮਾਰੀ ਪਲਕੇ ਛਪਕ ਜਾਤੀ ਹੈ, ਤਾਂ ਉਹੀ ਚੀਜ਼ਾਂ ਉਤਨੀ ਹੀ ਐਕਟੀਵਿਟੀ ਹਮਾਰੀ ਖੁਦ ਕੀ ਬਾਡੀ ਮੇ ਹੋਣੀ ਚਾਹੀਦੀ। ਸਾਡੇ ਜਿਹੜੇ ਇਹਦੇ ਵਿੱਚ ਅਸੀਂ ਆਉਂਦੇ ਹੀ ਮਤਲਬ ਉਹ ਟੈਕਟਿਕ ਸਿਖਾਣਾ ਨਹੀਂ ਸ਼ੁਰੂ ਕਰ ਦਿੰਦੇ, ਸਭ ਤੋਂ ਪਹਿਲਾਂ ਅਸੀਂ ਵਰਕ ਕਰਦੇ ਹਾਂ ਪੂਰੇ ਸਰੀਰ ਦੇ ਉੱਤੇ, ਸਭ ਤੋਂ ਪਹਿਲਾਂ ਵਰਕ ਕਰਦੇ ਹਾਂ ਰਿਫਲੈਕਸਸ ਦੇ ਉੱਤੇ, ਸਪੀਡ ਟ੍ਰੇਨਿੰਗ ਦੇ ਉੱਤੇ, ਉਸ ਤੋਂ ਬਾਅਦ ਵਰਕ ਕਰਦੇ ਹਾਂ ਅਸੀਂ ਹੱਥਾਂ ਪੈਰਾਂ ਦੀ ਮਜ਼ਬੂਤੀ ਦੇ, ਉਸ ਤੋਂ ਬਾਅਦ ਅਸੀਂ ਜਦੋਂ ਜਿਹੜਾ ਵੀ ਮੁੰਡਾ ਜਾਂ ਕੁੜੀ ਸਾਡੇ ਕੋਲ ਟ੍ਰੇਨਿੰਗ ਲੈ ਰਿਹਾ ਉਸ ਤੋਂ ਜਦੋਂ ਪੱਕਾ ਹੋ ਜਾਂਦਾ, ਉਸ ਤੋਂ ਬਾਅਦ ਅਸੀਂ ਫਿਰ ਟੈਕਟੀਕਲ ਉਸ ਤੇ ਆ ਕੇ ਉਹਨੂੰ ਸਿਖਾਉਣਾ ਸ਼ੁਰੂ ਕਰਦੇ ਹਾਂ ਸਿਚੁਏਸ਼ਨ ਰੱਖ ਰੱਖ ਕੇ। ਜਿਵੇਂ ਕਿ ਆਪਨੇ ਬਾਤ ਕਹੀ ਯਹਾਂ ਪਰ ਕਿ ਹਾਂ ਆਪਨੇ ਜੋ ਬਾਡੀ ਹੈ ਉਸੇ ਮਜ਼ਬੂਤ ਕਰਨੇ ਕੇ ਲੀਏ, ਤੋ ਇਸ ਆਪਨੇ ਇੱਕ ਤੋਂ ਦੀਵਾਰ ਵਾਲਾ ਇੱਕ ਪੋਸਚਰ ਬਤਾਇਆ ਕਿ ਹਮ ਕਿਸ ਤਰ੍ਹਾਂ ਸੇ ਮੂਵਮੈਂਟ ਕਰ ਸਕਤੇ ਹੈ, ਤੋ ਉਹ ਖੁਦ ਕਿਸ ਤਰ੍ਹਾਂ ਸੇ, ਅੱਜ ਕੇ ਸਮੇਂ ਮੇਂ ਸਬਕੇ ਪਾਸ ਇਤਨਾ ਸਮੇਂ ਨਹੀਂ ਹੋਤਾ ਕਿ ਵੋ ਸਪੈਸ਼ਲ ਔਰ ਕੋਈ ਇਤਨਾ ਈਜ਼ੀ ਵੀ ਨਹੀਂ ਹੋਤਾ ਕਿ ਆਸ ਪਾਸ ਬਹੁਤ ਨਜ਼ਦੀਕ ਹੈ ਕੋਈ ਜਾ ਕੇ ਕਹੀਂ ਟ੍ਰੇਨਿੰਗ ਲੈ ਸਕੇ, ਤੋ ਉਹ ਕਿਆ ਖੁਦ ਕਰ ਸਕਤੇ ਹੈ ਆਪਣੇ ਹੱਥੋਂ ਪੈਰੋਂ ਕੀ ਮੂਵਮੈਂਟ ਰੋਜ਼ ਕੀ ਕਿਆ ਕਰ ਸਕਤੇ ਹੈ ਜਿਸ ਸੇ ਕਿ ਉਨਕੀ ਜੋ ਮਸਲਸ ਹੈ ਵੋ ਮਜ਼ਬੂਤ ਹੋ ਸਕੇ। ਹੱਥੋਂ ਪੈਰੋਂ ਕੀ ਮੂਵਮੈਂਟ ਮੋਸਟਲੀ ਹੋਤਾ ਹੈ, ਮੈਨੇ ਜੈਸੇ ਮੈਂ ਪਹਿਲਾਂ ਦੱਸਿਆ ਸੀਗਾ ਕਿ ਆਪਣੇ ਰਨਿੰਗ ਰਨਿੰਗ ਸਟ੍ਰੈਚਿੰਗ ਤੇ ਆਪਣਾ ਕਰਦੇ ਹੀ ਸਾਰੇ ਰਨਿੰਗ, ਤੁਹਾਡਾ ਜਿੰਨੀ ਰਨਿੰਗ ਕਰੋਗੇ ਤੁਹਾਡਾ ਦਮਖਮ ਵਧਾਏਗੀ ਸਾਰਾ ਕੁਝ ਕਰੇਗੀ, ਸਟ੍ਰੈਚਿੰਗ ਕਰੋ। ਉਸ ਤੋਂ ਬਾਅਦ ਨਾ ਸਾਡੇ ਜਿਸ ਤਰ੍ਹਾਂ ਬਾਡੀ ਐਕਸਰਸਾਈਜ਼ ਇਦਾਂ ਦੀ ਹੁੰਦੀਆਂ ਨੇ ਜਿਹਦੇ ਵਿੱਚ ਅਸੀਂ ਨਾ ਮਤਲਬ ਉਹ ਐਕਸਰਸਾਈਜ਼ ਨੂੰ ਰਿਪੀਟ ਨਹੀਂ ਕਰਨਾ, ਅਸੀਂ ਮੰਨ ਲਓ ਜਿਸ ਤਰ੍ਹਾਂ ਇੱਕ ਕਹਿੰਦੇ ਆ ਕਿ ਅਸੀਂ ਬੈਠਕਾਂ ਮਾਰਨ ਲੱਗ ਪੈਂਦੇ, ਬੈਠਕ ਤੇ ਚਲੋ ਤੁਸੀਂ ਮਾਰ ਰਹੇ ਹੋ ਪੰਪ ਕਰ ਰਹੇ ਹੋ, ਲੇਕਿਨ ਇਸੇ ਬੈਠਕ ਨੂੰ ਜੇ ਮੈਂ ਕਹਿੰਦਾ ਮੈਂ ਇੱਕ ਇਸ ਸਟਾਂਸ ਮੈਂ ਹੋਲਡ ਕਰ ਲੈਣਾ, ਹੁਣ ਇਹ ਸਟਾਂਸ ਮੰਨ ਲਓ ਇਹਨੂੰ ਆਪਾਂ ਕਹਿੰਦੇ ਹਾਂ ਵੈਸੇ ਹਾਰਸ ਸਟਾਂਸ, ਮਤਲਬ ਹਾਰਸ ਮਤਲਬ ਘੋੜਾ, ਘੋੜਾ ਤੁਸੀਂ ਦੇਖਿਆ ਜਦੋਂ ਖੜਾ ਹੁੰਦਾ ਆਪਣੀ ਲੱਤਾਂ ਚੁੱਕ ਕੇ ਉਹਦਾ ਐਕਸ਼ਨ ਥੱਲੇ ਇੱਦਾਂ ਹੁੰਦਾ ਕਿਉਂਕਿ ਉਹ ਪਿੱਛੇ ਉਹਦੇ ਕਾਫੀ ਇਹਨੇ ਜਾਣ ਲੱਗ ਗਿਆ ਆਪਣੀ ਲੱਤ, ਜਾਂ ਜਿਹੜਾ ਬੱਬਰ ਸ਼ੇਰ ਹੁੰਦਾ ਜੰਪ ਕਰਨ ਲੱਗਦਾ ਪਿੱਛੋਂ ਦੀ ਲੱਤਾਂ, ਇਹਦੇ ਨੇ ਪੂਰਾ ਆਪਣੀ ਜਾਨ। ਸੋ ਜਿਹੜਾ ਇਹ ਇੱਕ ਐਕਸਰਸਾਈਜ਼ ਹੈਗੀ ਆ ਇਹ ਤੁਹਾਡੇ ਪੂਰੇ ਬਾਡੀ ਵਾਸਤੇ, ਮਤਲਬ ਇਹਦੇ ਵਿੱਚ ਕੀ ਹੈ ਤੁਹਾਡਾ ਕੋਰ, ਆਹ ਲੱਤਾਂ ਆਹ ਲੱਤਾਂ, ਇਹ ਸਾਨੂੰ ਸ਼ਾਓਲਿਨ ਟ੍ਰੇਨਿੰਗ ਦੇ ਵਿੱਚ ਸਾਨੂੰ 2-2 ਘੰਟੇ ਇਹ ਐਕਸਰਸਾਈਜ਼ ਕਰਾਉਂਦੇ ਸੀਗੇ। ਵੈਸੇ ਅੱਜ ਕੱਲ੍ਹ ਕੋਈ 5 ਮਿੰਟ ਵੀ ਖੜਾ ਹੋ ਗਿਆ ਉਹਦੀ ਲੱਤਾਂ ਕੰਮ, 2 ਮਿੰਟ 'ਚ ਲੱਤਾਂ ਕੰਮ ਜਾਂਦੀ, ਲੇਕਿਨ ਜਿਹੜਾ ਇਨਸਾਨ 3 ਮਹੀਨੇ ਇਹ ਐਕਸਰਸਾਈਜ਼ ਕਰ ਗਿਆ, ਮੈਂ ਚਲੋ ਕਹਿੰਦਾ ਮਿਨੀਮਮ ਡੇਲੀ ਨੂੰ 15 ਮਿੰਟ ਕਰੇਗੀ ਚਲੋ, ਔਰ ਮੈਂ 3 ਮਹੀਨੇ ਟਾਈਮ ਦਿੰਦਾ, ਉਹਦਾ ਸਾਰਾ ਜਿਹੜਾ ਬਾਡੀ ਮਤਲਬ ਇੱਕ ਤਾਂ ਅਨਵਾਂਟਿਡ ਫੈਟ ਜਿਹੜਾ ਆਪਾਂ ਕਹਿੰਦੇ ਔਰ ਉਹਦੀ ਜਿਹੜੀ ਅੰਦਰੋਂ ਇੰਟਰਨਲ ਐਨਰਜੀ ਹੈ ਜਿਹੜੀ ਮਰਮ, ਵੈਸੇ ਇੱਕ ਸੰਸਕ੍ਰਿਤ ਸ਼ਬਦ ਹੁੰਦਾ ਮਰਮ, ਚਾਈਨੀਜ਼ ਆਪਾਂ ਕਹਿੰਦੇ ਨੇ ਚੀ, ਉਹਦੀ ਐਕਟੀਵਿਟੀ ਹੋਣੀ ਸ਼ੁਰੂ ਹੋ ਜਾਏਗੀ, ਫਿਰ ਉਹਦੀ ਲੈਗ ਮਸਲ, ਕਾਫ ਮਸਲ, ਕੋਰ ਮਸਲ ਸਭ ਸਟਰੋਂਗ,
ਮਤਲਬ ਉਹਨਾਂ ਨੂੰ ਹੋਰ ਕੁਛ ਕਰਨ ਦੀ ਲੋੜ ਹੀ ਨਹੀਂ, 15-15 ਮਿੰਟ ਡੇਲੀ ਆਹੀ ਚੀਜ਼ ਕਰਨ। ਫਿਰ ਆਪਾਂ ਕੀ ਕਰਦੇ, ਇੱਕ ਤੇ ਮਾਰਦੇ ਹਾਂ ਡੰਡ, ਡੰਡ ਇੱਕ ਤਾਂ ਹੁੰਦਾ ਕਿ ਫਟਾਫਟ ਮਾਰਨ ਲੱਗ ਪੈਂਦਾ ਸੀ ਪੰਪ ਕਰਨ। ਸ਼ਾਓਲਿਨ ਦੇ ਵਿੱਚ ਸਾਨੂੰ ਕਿਸ ਤਰ੍ਹਾਂ ਕਰਦੇ ਸੀਗੇ, ਜਾਂ ਇਹ ਮਿਲਟਰੀ ਵੀ ਕਨਸੈਪਟ ਹੈਗਾ, ਡੰਡ ਮਤਲਬ ਮੈਂ ਚਲੋ ਤੁਹਾਨੂੰ ਪ੍ਰੈਕਟੀਕਲੀ ਦੱਸਦਾ ਜੀ। ਇਸ ਤਰ੍ਹਾਂ ਡੰਡ ਇੱਕ ਹੁੰਦਾ ਫਟਾਫਟ ਇੱਦਾਂ, ਬਿਲਕੁਲ ਹੈ ਨਾ। ਸ਼ਾਓਲਿਨ ਟ੍ਰੇਨਿੰਗ ਕੀ ਹੁੰਦਾ, ਇਸ ਤਰ੍ਹਾਂ ਖੜੇ ਆ ਨਾ, ਜਦੋਂ ਸਾਨੂੰ ਕਿਹਾ ਡਾਊਨ, ਤੇ ਡਾਊਨ ਮੀਨਸ ਇੱਦਾਂ ਡਾਊਨ, ਉਹਨੇ ਤੁਸੀਂ 5 ਸੈਕਿੰਡ ਹੋਲਡ ਰੱਖਣਾ, 5 ਸੈਕਿੰਡ ਤੋਂ ਬਾਅਦ ਫਿਰ ਅੱਪ, ਹੈ ਨਾ। ਤੇ ਇੱਦਾਂ ਦੇ ਤੁਸੀਂ ਲਾਈਕ 20 ਆਪਣੇ ਸੈੱਟ ਕਰਨੇ ਆ, 3 ਰੈਪੀਟੇਸ਼ਨ 3 ਸੈੱਟ। ਤੇ ਇਹਦਾ ਤੁਸੀਂ ਫਰਕ ਦੇਖਿਓ, ਮਤਲਬ ਇੱਕ ਜਦੋਂ ਚੀਜ਼ ਨੂੰ ਤੁਸੀਂ ਹੋਲਡ ਕਰਦੇ ਹੋ ਨਾ, ਤੇ ਤੁਸੀਂ ਅਲਾਓ ਕਰਦੇ ਹੋ ਐਨਰਜੀ ਨੂੰ ਟਰੈਵਲ ਕਰਨ ਵਾਸਤੇ। ਜਿਸ ਤਰ੍ਹਾਂ ਮੈਂ ਹਾਰਸ ਸਟੈਂਸ ਤੁਹਾਨੂੰ ਦੱਸਿਆ ਸੀ ਕੁਛ ਖੜੇ ਆ, ਉਹਦੇ ਵਿੱਚ ਜਦੋਂ ਤੁਸੀਂ ਸਿੱਧੇ ਖੜੇ ਨਾ, ਉਹਦੇ ਵਿੱਚ ਕੀ ਹੁੰਦਾ, ਅਸੀਂ ਆਪਣਾ ਪੂਰਾ ਸਰੀਰ ਰਿਲੈਕਸ ਛੱਡ ਦਿੰਦੇ, ਸਿਰਫ ਲੱਤਾਂ ਤੇ ਜ਼ੋਰ ਆਉਣਾ ਚਾਹੀਦਾ। ਉਹਦੇ ਵਿੱਚ ਕੀ ਹੁੰਦਾ, ਜਦੋਂ ਤੁਸੀਂ ਬਿਲਕੁਲ ਰਿਲੈਕਸ ਆਪਣਾ ਧਿਆਨ ਲਾ ਕੇ, ਕਿਉਂਕਿ ਜਿਹੜੀ ਬ੍ਰਹਮਾਂਡ 'ਚ ਵੀ ਐਨਰਜੀ ਟਰੈਵਲ ਕਰ ਰਹੀ ਹੈ ਨਾ, ਉਹਦੇ ਵਿੱਚ ਕੀ ਹੁੰਦਾ, ਜਦੋਂ ਤੁਸੀਂ ਆਪਣੀ ਲੱਤਾਂ ਖੋਲੀਆਂ ਹੋਈਆਂ ਤੇ ਤੁਹਾਡੇ ਸਾਰੇ ਕਪਾਟ ਖੁੱਲੇ ਆ, ਉੱਤੋਂ ਐਨਰਜੀ ਟਰੈਵਲ ਹੋ ਰਹੀ ਆ, ਤੁਹਾਡੇ ਸਾਰੇ ਸਰੀਰ 'ਚੋਂ ਟਰੈਵਲ ਕਰਦੀ ਆ ਸਾਰੇ ਪਾਸੇ, ਕਿਉਂਕਿ ਜਿਹੜੀ ਐਨਰਜੀ ਨੂੰ ਅਬਜ਼ਰਵ ਕਰਨਾ ਨਾ, ਉਹ ਕਹਿੰਦੇ ਨੇ ਨਾ, ਜਿਸ ਤਰ੍ਹਾਂ ਮੰਨ ਲਓ ਇੱਕ ਦਰਵਾਜ਼ੇ ਤੁਸੀਂ ਚੀਜ਼ ਲਗਾਉਣੀ ਆ, ਤੇ ਦਰਵਾਜ਼ਾ ਸਹੀ ਖੁੱਲਾ ਹੋਣਾ ਚਾਹੀਦਾ, ਤਾਂ ਹੀ ਉਹ ਚੀਜ਼ ਬਾਹਰ ਜਾਏਗੀ। ਕੁਛ ਵੀ ਲੈ ਲੋ, ਮਾਰਸ਼ਲ ਆਰਟ ਦਾ ਮਤਲਬ ਕੀ ਹੁੰਦਾ, ਜਿਹਦੇ ਵਿੱਚ ਲੱਤਾਂ ਦਾ ਪੈਰਾਂ ਦਾ ਘੋਲ ਦਾ ਉਪਯੋਗ ਹੋਵੇ, ਉਹਨੂੰ ਆਪਾਂ ਕਹਿੰਦੇ ਮਾਰਸ਼ਲ ਆਰਟਸ। ਕਰਾਟੇ, ਟਾਈਕਵਾਂਡੋ, ਜੂਡੋ, ਕੁੰਗਫੂ, ਕੁਛ ਵੀ ਜਿਹੜੀ ਨਾ ਤੁਸੀਂ ਬਾਕਸਿੰਗ, ਇਹ ਸਭ ਮਾਰਸ਼ਲ ਆਰਟਸ। ਮਾਰਸ਼ਲ ਆਰਟਸ ਇੱਕ ਟਰਮ ਹੁੰਦੀ ਹੈ, ਹੁਣ ਇਹ ਨਾ ਕੋਈ ਵੱਡੀ ਕੋਈ ਰੋਕੇਟ ਸਾਇੰਸ ਨਹੀਂ, ਮਾਰਸ਼ਲ ਆਰਟਸ ਬੜਾ ਹੀ ਸਿੰਪਲ ਹੈ, ਵਿਗਿਆਨ ਤੇ ਗਣਿਤ ਦਾ ਮਿਕਸਚਰ ਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਇੱਕ ਚੀਜ਼ ਹੁੰਦੀ ਹੈ, ਮੰਨ ਲਓ ਆਪਾਂ ਕਹਿੰਦੇ ਸਕੁਏਅਰ ਚੌਰਸ, ਉਹਦੇ ਵਿੱਚ ਆਪਾਂ ਅਸਿਊਮ ਕਰਦੇ ਹਾਂ ਕਿ ਮੈਂ ਤੇ ਮੇਰਾ ਜਿਹੜਾ ਅੱਗੇ ਓਪੋਨੈਂਟ ਆ ਉਹ ਖੜਾ। ਫਿਰ ਆਉਂਦਾ ਜੀ ਆਪਣਾ ਰਿਵਰਸ ਟ੍ਰਾਇੰਗਲ, ਤ੍ਰਿਕੋਣ ਰਿਵਰਸ, ਅਸੀਂ ਜਦੋਂ ਸਾਹਮਣੇ ਸਾਡੇ ਕੋਈ ਖੜਾ ਨਾ, ਅਸੀਂ ਮੰਨਦੇ ਹਾਂ ਕਿ ਜਿਸ ਤਰ੍ਹਾਂ ਆਪਣੇ ਅੱਗੇ ਇੱਕ ਪੁੱਠਾ 45 ਡਿਗਰੀ ਦਾ ਕੋਣ ਬਣਾ ਲੈਂਦੇ। ਹੁਣ ਸਭ ਤੋਂ ਪਹਿਲਾਂ ਇਸ 'ਚ ਡਰਿੱਲ ਆਪਾਂ ਕੀ ਕਰਦੇ ਹਾਂ, ਮੰਨ ਲਓ ਲੈਫਟ ਐਂਡ ਰਾਈਟ, ਜਿਸ ਤਰ੍ਹਾਂ ਲਾਈਨਾਂ ਅਸੀਂ ਅਸਿਊਮ ਕਰ ਲਈਏ ਨਾ 45 ਡਿਗਰੀ, ਤੇ ਲੈਫਟ ਬੈਕ ਰਾਈਟ ਬੈਕ, ਬਸ ਇਹ ਸਾਡੀ ਮੂਵਮੈਂਟ ਇੱਦਾਂ ਚੱਲਦੀ ਹੈ। ਤੀਸਰੀ ਚੀਜ਼ ਆਉਂਦੀ ਹੈ ਗੋਲਾ, ਸਰਕਲ। ਸਾਡੇ ਸਰੀਰ 'ਚ ਜਿਹੜੀ ਕਹਿੰਦੇ ਨਾ, ਤੁਸੀਂ ਸਾਇੰਸ ਵਿਗਿਆਨ 'ਚ ਪੜ੍ਹਿਆ ਹੋਣਾ ਆਪਣੇ, ਕਿ ਜਿਹੜੀ ਸ਼ਕਤੀ ਉਹ ਜਿਹੜਾ ਉਹਦਾ ਚੱਲਣ ਦਾ ਟਰੈਕ ਹੁੰਦਾ ਸਰਕਲ, ਉਹ ਮੋਸ਼ਨ 'ਚ ਜਾਂਦੀ ਹੈ। ਸਾਡੇ ਸਰੀਰ 'ਚ ਵੀ ਇੱਦਾਂ ਹੀ ਹੈ, ਸਾਡੇ ਸਰੀਰ 'ਚ ਵੀ ਇੱਦਾਂ ਹੀ, ਉਸ ਐਨਰਜੀ ਨੂੰ ਸਹੀ ਤਰੀਕੇ ਨਾਲ ਕਿੱਦਾਂ ਯੂਜ਼ ਕਰਨਾ, ਕਿਉਂਕਿ ਜਿਹੜਾ ਇਹ ਆਮ ਸਿਖਾਉਂਦੇ ਆ ਮਾਰਸ਼ਲ ਆਰਟਸ ਦੇ ਵਿੱਚ, ਬਲੋਕਿੰਗ ਗਲਤ ਚੀਜ਼ ਹੈ। ਕਿਸੇ ਵੀ ਤੁਸੀਂ ਅਟੈਕ ਨੂੰ ਬਲੋਕ ਕਰਨ ਦੀ ਕੋਸ਼ਿਸ਼ ਕੀਤੀ, ਆਪਣਾ ਤੁੜਵਾ ਬੈਠੋਗੇ ਹੱਥ, ਬਲੋਕਿੰਗ ਬਲੋਕਿੰਗ ਕੁਛ ਨਹੀਂ ਹੁੰਦਾ, ਬਲੋਕ ਕਰੋਗੇ ਉਹਦਾ ਕੁਛ ਹੋਵੇ ਨਾ ਹੋਵੇ ਆਪਣਾ ਨੁਕਸਾਨ ਹੋ ਜਾਏਗਾ ਤੁਹਾਡਾ। ਸਿੱਧੀ ਜੀ ਉਦਾਹਰਣ, ਤੁਹਾਡੇ ਸਾਹਮਣੇ ਟਰੱਕ ਆ ਰਿਹਾ, ਮੰਨ ਲਓ ਤੁਸੀਂ ਉਹਨੂੰ ਰੋਕਣਾ, ਪਹਿਲੀ ਗੱਲ ਮਤਲਬ ਤੁਹਾਨੂੰ ਚਲੋ ਮਾਰਨ ਨਹੀਂ ਆ ਰਿਹਾ, ਪੂਰ ਸਪੀਡ 'ਚ ਆ ਰਿਹਾ, ਤੁਸੀਂ ਸੜਕ ਤੇ ਥੋੜੀ ਖੜੇ ਹੋ ਜਾਓ, ਰੁਕ ਜਾਓ, ਤੁਸੀਂ ਕੀ ਕਰੋਗੇ, ਸਟੈਪ ਸਾਈਡ, ਟਰੱਕ ਨਿਕਲ ਗਿਆ ਖਤਮ। ਸੋ ਇਹਦੇ ਵਿੱਚ ਵੀ ਮੰਨ ਲਓ, ਜਿਸ ਤਰ੍ਹਾਂ ਤੁਹਾਨੂੰ ਇੱਕ ਛੋਟਾ ਜਿਹਾ ਮੈਂ ਉਦਾਹਰਣ ਫਿਰ ਦਊਂਗਾ, ਆਓ ਜੀ ਮੰਨ ਲਓ ਜਿਸ ਤਰ੍ਹਾਂ ਇੱਕ ਅਟੈਕਰ ਇਹ ਮੇਰੇ ਸਾਹਮਣੇ ਖੜੇ ਹੈ ਨਾ, ਇਹ ਮੈਂ ਸਾਹਮਣੇ ਮੈਂ ਜਿਹੜਾ ਤੁਹਾਨੂੰ ਦੱਸਿਆ ਸੀਗਾ 45 ਡਿਗਰੀ ਲੈਫਟ, 45 ਡਿਗਰੀ ਰਾਈਟ, ਠੀਕ ਹੈ ਜੀ, ਠੀਕ ਹੈ। ਹੁਣ ਮੰਨ ਲਓ ਇਹ ਇਹਨਾਂ ਦੇ ਹੱਥ 'ਚ ਚਾਕੂ ਹੈ, ਇਹਨਾਂ ਦੇ ਹੈਗਾ ਰਾਈਟ ਹੈਂਡ 'ਚ, ਮੈਂ ਦੇਖ ਲਿਆ, ਉਹਨਾਂ ਦਾ ਬੇਸਿਕ ਅਟੈਕ ਕੀ ਹੋਊਗਾ, ਸਿੱਧਾ ਮੈਨੂੰ ਮਾਰਨਾ ਇੱਦਾਂ। ਆਮ ਕੀ ਸਿਖਾਉਂਦੇ ਆ, ਮੰਨ ਲਓ ਇਹਨਾਂ ਨੇ ਚਾਕੂ ਚਲਾਇਆ, ਇੱਦਾਂ ਰੋਕ ਲਓ ਜੀ, ਹੈ ਨਾ, ਦੁਬਾਰਾ ਚਲਾਇਓ ਤੇ ਇੱਦਾਂ ਰੋਕ ਲਓ ਜੀ, ਹੈ ਨਾ, ਜਾਂ ਚਲਾਇਓ ਇੱਦਾਂ ਫੜ ਲਓ ਜੀ। ਇਹ ਚਾਕੂ ਆ ਕੋਈ ਮਜ਼ਾਕ ਨਹੀਂ ਹੈ, ਔਰ ਉਹ ਅਟੈਕਰ ਕੋਈ ਸਿਰਫ ਇੱਕ ਵਾਰੀ ਮਾਰ ਨਹੀਂ ਆਊਗਾ, ਉਹ ਮਾਰਦਾ ਹੀ ਜਾਊਗਾ। ਔਰ ਮੰਨ ਲਓ ਜੇ ਮੈਂ ਤਾਂ ਹੱਥ ਫੜ ਵੀ ਲੈਂਦਾ, ਇਹ ਕੀ ਕਰਨਗੇ, ਝਟਕਾ ਕੇ ਪਿੱਛੇ ਖਿੱਚਣਗੇ, ਗਈਆਂ ਉਂਗਲੀਆਂ ਮੇਰੇ। ਜਾਂ ਮੈਂ ਇੱਦਾਂ ਰੋਕਿਆ, ਮੰਨ ਲਓ ਜਿਸ ਤਰ੍ਹਾਂ ਆਪ ਸਿਖਾਉਂਦੇ ਆ ਵੀ ਇੱਦਾਂ ਐਂ ਰੋਕ ਲਓ, ਜੇ ਪਿੱਛੇ ਖਿੱਚਿਆ ਦੁਬਾਰਾ ਹੱਥ ਗਿਆ ਮੇਰੇ ਚਾਕੂ ਨਾਲ, ਤਾਂ ਮੈਂ ਮਤਲਬ ਇਸ ਤਰ੍ਹਾਂ ਖੇਡਾਂ ਕਰਨੀਆਂ ਨੇ। ਹੁਣ ਮੰਨ ਲਓ ਇਸੇ ਹੱਥ ਨਾਲ ਰਾਈਟ ਹੈਂਡ ਤੇ ਚਾਕੂ ਚਲਾਉਂਦੇ, ਠੀਕ ਹੈ ਜੀ, ਤੁਸੀਂ ਚਲਾਓ ਜ਼ਰਾ, ਮੈਂ ਮੇਰੀ ਪੋਜੀਸ਼ਨ ਲੈਫਟ, ਮੈਂ ਬਿਲਕੁਲ ਲਾਈਨ ਤੋਂ ਬਾਹਰ ਆ, ਮੇਰੀ ਖੁਦ ਕੋ ਲਾਸ ਨਹੀਂ ਹੋਇਆ ਇਸਮੇ, ਅਗਰ ਹਮ ਦੇਖੇ ਲਾਈਨ ਆਫ ਅਟੈਕ ਤੋਂ, ਕਿਉਂਕਿ ਇਹ ਹੁੰਦੀ ਹੈ ਸੈਂਟਰਲ ਲਾਈਨ, ਔਰ ਸੈਂਟਰਲ ਲਾਈਨ ਤੋਂ ਮੈਂ ਆ ਗਿਆ ਬਾਹਰ। ਇਸ ਤੋਂ ਬਾਅਦ ਜਿਹੜੀ ਵੀ ਮੈਂ ਡਰਿਲ ਕਰੂੰਗਾ ਉਹ ਮੇਰੀ ਆਊਗੀ ਸਰਕਲ ਐਨਰਜੀ, ਕੁਛ ਵੀ ਮਾਰਾਂ, ਹੱਥ ਤੋੜਾਂ ਇਹਨਾਂ ਦਾ ਫਟਾਫਟ,
यानी उसमें आप पूरी तरह से प्रोटेक्ट हैं। तो बहुत अच्छा, जो भी आपने टेक्निक्स बताई कर रोज़मर्रा की ज़िंदगी में अगर हम करें तो शायद लड़कियां और महिलाएं सुरक्षित रहेंगी। तो समय का हमारे पास अभाव है और जितनी भी आपने चीज़ें बताई हैं, हमें उम्मीद है कि जो हमारी बहनें हैं, बेटियां हैं, वो थोड़ी थोड़ी रूटीन में, क्योंकि अगर हम कहें कि हमें एक्सरसाइज की जरूरत शायद रोज़ वैसे भी करना चाहिए, अगर इस तरह से हम करेंगे तो हम खुद को प्रोटेक्ट भी कर सकते हैं, अपनी जो इंटरनल पावर है उसको हम इम्प्रूव कर सकते हैं। तो गुरदेव सिंह जी, आप यहाँ पर आए और आपने इतनी अच्छी जो है जानकारी हमें दी, उसके लिए धन्यवाद। बहुत बहुत धन्यवाद मैम। आज के लिए इतना ही, हमें दीजिए इजाज़त, नमस्कार।